जस पंजाबी देख रहे हुए सारे दर्शकों मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच बहुत ही स्पेशल खास प्रोग्राम तुहाडे लई लैके अज हाजिर होए आ साडी टीम पहुंची है इन सनी ब्यूटीफुल ऑरेंज काउंटी कैलिफोर्निया ते इत्थों तुहाडे नाल एक बहुत ही खास प्रोग्राम पेश करन जा रहे हां जस पंजाबी दा शुरू तो एक मिशन रहा है कि जिथे भी पंजाबी वसदे है उन्हां तक पंजाबी सभ्याचार पंजाबी कल्चर पंजाबीयत पहुँचाई जाए तो अज मैं बहुत माण महसूस हो रहा है कि इतने एट द PYLU परफॉर्मिंग आर्ट्स सेंटर पंजाबी विरसा जीऊगा इन फैक्ट मिस एंड मिसिज पंजाबन ब्यूटी पैजेंट इतने हो जा रहा है तो जस पंजाबी तुहानू प्राउडली ये पैजेंट पिछले कुछ महीनों तो दिखा रहे हैं सारा बिहाइंड द सीनस कितनी मेहनत पार्टिसिपेंट्स की एक एक की स्टोरी तुहाडे नाल असीं शेयर की है तो अज जो फिनाली इवेंट हो जा रहा है साड़ी पूरी टीम इतने पहुंची है इन कंजंक्शन विद किमी वर्मा प्रोडक्शंस ए ब्यूटी पैजेंट तुहाडे नाल पेश कर रहे हैं अगर तुसी इस पैजेंट नू साडे नाल पिछले दो महीनों तो फॉलो कर रहे हो तुसी सारे पार्टिसिपेंट्स की स्टोरी सुनिए मिस एंड मिसिज पंजाबन जिथे साड़ी नौजवान कुड़ियों नू मौका मिल रहा है आप दे टैलेंट्स शोकेस करन दा ते साड़ी बीबियां नू भी मौका मिल रहा है भावे तुहाडी उम्र कुछ भी होए जो मिस ते मिसिज पंजाबन द आइडिया है जो वो सोच हैगी वो दिल दे विच वसदी है वो उम्र का कोई लिहाज नहीं करती तो इन पार्टिसिपेंट्स ने आप दी मेहनत आप दे जज्बे आप दे पैशन दे नाल पिछले कुछ महीनों तो सानू ये दिखाया तो अज जो इस लंबे सफ़र का फिनाली हो जा रहा है सानू बहुत ही एक्साइटमेंट महसूस हो रही है कि तुहाडे नाल ये प्रोग्राम असी लाइव पेश करांगे साड़ी पूरी टीम नू मैं इत्थे कहना चाहती हाँ बहुत ही डीप ग्रैटिट्यूड ते ग्रेटफुलनेस असी महसूस करते हैं कि टीम ने किस तरह भावे बैक होम बैठे होन या इत्थे दी साड़ी कैलिफोर्निया दी टीम होए कितनी मेहनत उन्हां दी लगी है कि एक एक दिन तुसी कह लो प्रोडक्शन तुहाडे नाल पेश करनी कि एक दिन ड्रेस रिहर्सल हो रही है एक दिन कंटेस्टेंट्स नू कुछ सिखाया जा रहा है सारी चीज़ां नू तुहाडे नाल डेली बेसिस ते असी पेश कर रहे हैं सो ये टीम दे बगैर नहीं हो सकता जिथे टीम दा थैंक यू बनता है उत्थे जरूर साडे स्पोंसर्स दा थैंक यू बनता है बिकॉज इन्ना वड्डा इवेंट इन्ना वड्डा कोई भी काम स्पोंसरां दा ते सपोर्ट तो बगैर नहीं हुंदा ते इत्थे साडे कैलिफोर्निया तो स्पोंसर्स ने नाल खड़ के किस तरह एक बारी फिर पंजाबी विरसे नू सपोर्ट किया है सो मैं तुहानूं थोड़ा जिहा बिहाइंड द सीनस इस इवेंट स्पेस दा भी दिखावांगी ते जो साडे कुछ खास स्पोंसर्स साडे नाल इस प्रोग्राम दे विच जुड़े उन्हां तो भी दो गल्लां तुहाडे नाल शेयर करांगी बट मोस्ट इंपॉर्टेंटली अगर तुसीं ये प्रोग्राम फ्राइडे शाम नू वेख रहे हो तो मैं तुहानू एक बारी फिर रिमाइंड करना चाहनी हाँ मिस एंड मिसिज पंजाबन फिनाली इवेंट कल सैटरडे शाम नू तुसीं लाइव वेख सकते हो जस पंजाबी ते अगर तुसीं ईस्ट कोस्ट दे विचों 8 बजे शाम नू लाइव कवरेज शुरू होएगी वैसट कोस्ट लई 5 बजे शाम नू लाइव कवरेज शुरू होएगी एंड देयर इज गोना बी सो मच फन ड्रामा परफॉर्मेंसेस सारे पार्टिसिपेंट्स तो सुनन ना मौका मिलेगा कि क्यों उन्हानू मिस या मिसिज पंजाबन क्राउन करना चाहिए एंड लास्ट बट नॉट लीस्ट इस ब्यूटी पैजेंट दे विच एक असी यूनीक फीचर इस बारी ऐड किया है एक सोशल मीडिया कॉम्पिटिशन इस पूरे पैजेंट का हिस्सा बनया सो तुहाडे कोल हले भी टाइम है तुसी जस पंजाबी ते इंस्टाग्राम पेज ते जा के सारे पार्टिसिपेंट्स की एक एक छोटी छोटी वीडियो वेख सकते हो जो भी पार्टिसिपेंट तुसी सपोर्ट करना चाहते हो उन्हां दी वीडियोज़ लाइक एंड शेयर करो तो कल दे मेन कॉम्पीटिशन दे विच जिस भी पार्टिसिपेट नू सब तो ज़्यादा सोशल मीडिया ते तुसी प्यार दिखांदे हो उन्हां नू क्राउन किया जाऊगा सोशल मीडिया क्वीन वंस अगैन तुसी पार्टिसिपेंट्स नू सोशल मीडिया ते सपोर्ट कर सकते हो जस पंजाबी ते इंस्टाग्राम पेज ते हैंडल हैगा जस टीवी अंडरस्कोर ऑफिशियल एक बारी फिर जस टीवी अंडरस्कोर ऑफिशियल इंस्टाग्राम ते जाके तुसी सारी पार्टिसिपेंट्स दी वीडियो वेख सकते हो इन एडवांस एंड ऑफकोर्स मेन इवेंट तक कल होएगी जिथे हर एक पार्टिसिपेंट ने तुहाडे नाल पेश होना है तो लाइव ये प्रोग्राम तुहाडे नाल पेश करेंगे सानू बहुत एक्साइटमेंट महसूस हो रही आई एम वेरी एक्साइटेड ऑफकोर्स कैलिफोर्निया तो आके हमेशा दिल खुश उदा ही हो जाता है बट अज सानू बहुत ही ज़्यादा
ਐਕਸਟਰਾ ਹੈਪੀਨੈਸ ਫੀਲ ਹੋ ਰਹੀ ਹੈ ਕਿ ਇੰਨਾ ਵਧੀਆ ਪ੍ਰੋਗਰਾਮ ਤੁਹਾਡੇ ਨਾਲ ਅਸੀਂ ਪੇਸ਼ ਕਰਨ ਜਾ ਰਹੇ ਹਾਂ। ਸੋ ਆਓ ਥੋੜ੍ਹੇ ਜਿਹੇ ਸਪੋਂਸਰਸ ਤੋਂ ਗੱਲ ਕਰਦੇ ਹਾਂ ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇਸ ਵੈਨਿਊ ਬਿਫੋਰ ਦ ਮੇਨ ਇਵੈਂਟ ਕਿਸ ਤਰ੍ਹਾਂ ਸਾਡੀ ਤਿਆਰੀਆਂ ਹੋ ਰਹੀ ਹੈ, ਕੀ ਬਿਹਾਈਂਡ ਦ ਸੀਨਸ ਐਫਰਟ ਸਾਡੀ ਟੀਮ ਵੱਲੋਂ ਇਸ ਵੇਲੇ ਜਾਰੀ ਹੈ। ਆਓ ਚੱਲਦੇ ਹਾਂ ਇਨਸਾਈਡ ਦ ਪਰਫੋਰਮਿੰਗ ਸੈਂਟਰ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਹੈ। ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਕਿ ਬਹੁਤ ਹੀ ਇੱਕ ਸਪੈਸ਼ਲ ਤੇ ਐਕਸਾਈਟਿੰਗ ਇਵੈਂਟ ਦੀ ਤਿਆਰੀ ਹੋ ਰਹੀ ਹੈ ਐਂਡ ਇਸ ਇਵੈਂਟ ਦੇ ਪਿੱਛੇ ਨਾ ਕਿ ਸਿਰਫ ਸਾਡੀ ਪੂਰੀ ਟੀਮ ਦਾ ਜੋੜ ਲੱਗਿਆ ਹੋਇਆ, ਇੰਨੀ ਮਿਹਨਤ ਹੋ ਰਹੀ ਹੈ, ਬਟ ਜਦੋਂ ਇਹੋ ਜਿਹੀ ਕੋਈ ਵੀ ਵੱਡੀ ਇਵੈਂਟ ਹੁੰਦੀ ਹੈ, ਕਮਿਊਨਿਟੀ ਦੀ ਜੋ ਸਪੋਰਟ ਹੁੰਦੀ ਹੈ ਉਹ ਸਭ ਤੋਂ ਇੰਪੋਰਟੈਂਟ ਹੁੰਦੀ ਹੈ। ਸਾਡੇ ਸਪੋਂਸਰਸ ਜਿਨ੍ਹਾਂ ਦੀ ਕਰਕੇ ਇਹ ਇਵੈਂਟ ਇੰਨੇ ਵੱਡੇ ਲੈਵਲ 'ਤੇ ਅਸੀਂ ਕਰ ਰਹੇ ਹਾਂ, ਹੁਣ ਮੈਂ ਉਹਨਾਂ ਦੇ ਨਾਲ ਤੁਹਾਡੀ ਗੱਲ ਕਰਾਉਣਾ ਚਾਹੁੰਦੀ ਹਾਂ। ਸਭ ਤੋਂ ਪਹਿਲੇ ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ, ਨਾ ਕਿ ਸਾਡੇ ਸਪੋਂਸਰ ਬਟ ਫ੍ਰੀਕੁਐਂਟ ਕੰਟਰੀਬਿਊਟਰ। ਇਸ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਫਾਈਨੈਂਸ਼ੀਅਲ ਮਸਲਿਆਂ 'ਤੇ ਸਾਨੂੰ ਜਾਣਕਾਰੀ ਪ੍ਰੋਵਾਈਡ ਕਰਦੇ ਰਹਿੰਦੇ ਆ। ਇੱਕ ਵਾਰੀ ਫਿਰ ਪਲੀਜ਼ ਮੈਨੂੰ ਜੁਆਇਨ ਕਰੋ ਇਨ ਵੈਲਕਮਿੰਗ ਬੈਕ ਟੂ ਦ ਪ੍ਰੋਗਰਾਮ ਨਿਰਮਲ ਮਾਨ। ਨਿਰਮਲ ਜੀ, ਤੁਹਾਡੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅਸ਼ਕੁਤਾ, ਥੈਂਕ ਯੂ ਵੈਰੀ ਮੱਚ। ਇਟਸ ਆਲਵੇਸ ਗੁੱਡ ਟੂ ਹੈਵ ਯੂ। ਭਾਵੇਂ ਅਸੀਂ ਯੂ ਨੋ ਇਕਨੋਮੀ ਦੀ ਗੱਲ ਕਰ ਰਹੇ ਹਾਂ ਔਰ ਯੂ ਨੋ ਹਾਓ ਪੀਪਲ ਸ਼ੁੱਡ ਬੀ ਇਨਵੈਸਟਿੰਗ ਦੇਅਰ ਮਨੀ, ਵਟ ਵੀ ਕੈਨ ਐਕਸਪੈਕਟ ਇਨ ਰੀਅਲੀ ਕੰਪਲਿਕੇਟਿਡ ਇਸ਼ੂਜ਼। ਲਾਸਟ ਟਾਈਮ ਅਸੀਂ ਡੈਟ ਸੀਲਿੰਗ ਦੀ ਗੱਲ ਕਰ ਰਹੇ ਸੀ, ਵਿਚ ਇਜ਼ ਸੱਚ ਅ ਡਿਫੀਕਲਟ ਟਾਪਿਕ ਟੂ ਡਿਸਕਸ, ਬਟ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਅਤੇ ਸਾਡੇ ਵਿਊਅਰਸ ਨੂੰ ਉਹ ਚੀਜ਼ ਬਾਰੇ ਜਾਣਕਾਰੀ ਦਿੱਤੀ। ਬਟ ਟੁਡੇ ਵੀ ਆਰ ਟਾਕਿੰਗ ਅਬਾਊਟ ਸਮਥਿੰਗ ਡਿਫਰੈਂਟ, ਰਾਈਟ? ਸਭ ਤੋਂ ਪਹਿਲੇ ਤਾਂ ਨਿਰਮਲ ਜੀ, ਤੁਹਾਡਾ ਜੋ ਬਿਜ਼ਨਸ ਹੈ ਊੜਾ ਡੈਟ ਕੰਸੋਲੀਡੇਸ਼ਨ, ਇੰਨੇ ਲੰਬੇ ਸਮੇਂ ਤੋਂ ਲੋਕਾਂ ਨੂੰ ਫਾਈਨੈਂਸ਼ੀਅਲ ਸਿਕਿਉਰਿਟੀ ਅਤੇ ਸਟੈਬਿਲਿਟੀ ਵੱਲ ਲੈ ਕੇ ਜਾ ਰਿਹਾ। ਊੜਾ ਨੇ ਹਮੇਸ਼ਾ ਪੰਜਾਬੀ ਸੱਭਿਆਚਾਰ ਦੀ ਸਪੋਰਟ ਕੀਤੀ ਹੈ, ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ। ਸੋ ਡੈਫਨਿਟਲੀ ਦੇਖੋ ਜੀ, ਸਾਡੇ ਗੱਲ ਵੀ ਕਰੀਏ ਪਹਿਲਾਂ ਸ਼ਵੇਤਾ, ਆਪਣੇ ਪਹਿਲਾਂ ਬਿਫੋਰ ਆਈ ਸੇ ਐਨੀਥਿੰਗ, ਆਈ ਥਿੰਕ ਯੂ ਨੋ ਦਿਸ ਇਜ਼ ਰੀਲੀ ਕਮੈਂਡੇਬਲ ਵਾਟ ਯੂ ਗਾਇਜ਼ ਆਰ ਡੂਇੰਗ, ਯੂ ਐਂਡ ਮਿਸ ਕਿਮੀ ਵਰਮਾ, ਯੂ ਨੋ ਮਿਸ ਪੰਜਾਬਣ ਐਂਡ ਮਿਸ ਪੰਜਾਬੀ, ਆਈ ਥਿੰਕ ਦਿਸ ਇਜ਼ ਵੈਰੀ ਇੰਪੋਰਟੈਂਟ, ਆਈ ਥਿੰਕ ਲੋਂਗ ਓਵਰ ਡਿਊ, ਸੋ ਯੂ ਨੋ ਕੂਡੋਸ, ਵੈਰੀ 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 ਗੁੱਡ, ਵੈਰੀ ਐਕਸਟ੍ਰੀਮਲੀ ਗੁੱਡ ਜੋਬ। ਐਂਡ ਔਨ ਟਾਪ ਆਫ ਜਿੰਨੇ ਵੀ ਪਾਰਟੀਸਪੈਂਟਸ ਹੈਗੀਆਂ ਨੇ, ਕੁੜੀਆਂ ਜਾਂ ਸਾਡੀਆਂ ਭੈਣਾਂ ਹੈਗੀਆਂ ਨੇ ਜਿੰਨੀਆਂ ਵੀ, ਆਈ ਥਿੰਕ ਦੇ ਆਰ ਆਲਸੋ ਡੂਇੰਗ ਗ੍ਰੇਟ, ਬਹੁਤ ਵਧੀਆ, ਬਿਕੋਜ਼ ਯੂ ਨੋ ਇੱਕ ਪਲੈਟਫਾਰਮ ਚਾਹੀਦਾ ਸੀ ਉਹਨਾਂ ਨੂੰ ਬੜੇ ਚਿਰ ਦਾ ਜਿਹੜਾ ਨਹੀਂ ਮਿਲਿਆ, ਸੋ ਦਿਸ ਇਜ਼ ਗ੍ਰੇਟ ਪਲੈਟਫਾਰਮ ਹੈ। ਹੁਣ ਕਈ ਲੋਕੀ ਹੋਰ ਪਾਸ ਕਰਨਗੇ, ਪਰ ਆਈ ਥਿੰਕ ਯੂ ਨੋ ਬੀਇੰਗ ਅ ਪਾਇਨੀਅਰ ਇਨ ਦਿਸ, ਸਪੈਸ਼ਲੀ ਇਨ ਨਾਰਥ ਅਮੈਰੀਕਾ, ਦੈਟਸ ਰੀਅਲੀ ਕਮੈਂਡੇਬਲ। ਨਾਓ ਕਮਿੰਗ ਬੈਕ ਟੂ ਯੂ ਨੋ, ਜੇ ਤੁਸੀਂ ਸਾਡੀ ਕੰਪਨੀ ਦਾ ਨਾਮ ਹੀ ਦੇਖੋ ਤਾਂ ਇਟਸ ਊੜਾ, ਦਿਸ ਇਜ਼ ਯੂ ਨੋ ਦ ਫਸਟ ਅਲਫਾਬੈਟ ਆਫ ਪੰਜਾਬੀ, ਸੋ ਦੈਟ ਮੀਨਸ ਯੂ ਨੋ ਐਵਰੀਥਿੰਗ ਹੈਜ਼ ਟੂ ਬੀ ਪੰਜਾਬੀ, ਬੈਕ ਟੂ ਅਵਰ ਰੂਟਸ। ਸੋ ਆਹ ਜਿਹੜਾ ਪ੍ਰੋਗਰਾਮ ਹੈ, ਖਾਸ ਕਰਕੇ ਜਿਹੜਾ ਮਿਸ ਪੰਜਾਬਣ, ਔਰ ਜੇ ਅਸੀਂ ਨਹੀਂ ਕਰਦੇ ਤਾਂ ਹੋਰ ਕਿਹਨੇ ਕਰਨਾ ਸੀ, ਸੋ ਆਈ ਥਿੰਕ ਆਈ ਸ਼ੁੱਡ ਥੈਂਕ ਯੂ, ਥੈਂਕ ਜਸ ਪੰਜਾਬੀ ਐਂਡ ਕਿਮੀ ਵਰਮਾ ਪ੍ਰੋਡਕਸ਼ਨ ਪਲੱਸ ਆਲ ਆਫ ਦ ਪਾਰਟੀਸਪੈਂਟਸ ਫਾਰ ਗਿਵਿੰਗ ਅਸ ਐਨ ਓਪਰਚੁਨਿਟੀ ਟੂ ਐਸੋਸੀਏਟ ਅਵਰ ਸੈਲਵਸ ਵਿਦ ਦਿਸ ਬਿਗ ਈਵੈਂਟ, ਸੋ ਥੈਂਕ ਯੂ। It's going to be a really exciting one. Nirmal ji, I think you know, we will be seeing you soon red carpet te tuhan naal gal karange kal de special live program de vich. We're very excited about the whole program and I think jo tusi itthe main cheez kahi hai, sab to jyada participants da passion te unna da chaah vekh ke sanu hor bhi excitement ho rahi hai. We're looking forward to it, to all of our sponsors and the participants coming together. ਇੰਨੇ ਚਿਰ ਤੋਂ ਇਹ ਪ੍ਰੋਗਰਾਮ ਅਸੀਂ ਇਹਦੀ ਪ੍ਰੋਗਰੈਸ ਵੇਖ ਰਹੇ ਹਾਂ, ਸੋ ਥੈਂਕ ਯੂ ਸੋ ਮੱਚ ਨਿਰਮਲ ਜੀ, ਤੁਸੀਂ ਸਾਡੇ ਨਾਲ ਜੁੜੇ, ਐਂਡ ਥੈਂਕ ਯੂ ਅਗੇਨ ਟੂ ਊੜਾ ਡੈਟ ਕੰਸੋਲੀਡੇਸ਼ਨ, ਜੋ ਹਮੇਸ਼ਾ ਪੰਜਾਬੀ ਅਤੇ ਪੰਜਾਬੀਅਤ ਨੂੰ ਸਪੋਰਟ ਕਰਦਾ, ਕਮਿਊਨਿਟੀ ਦੇ ਹਰ ਇੱਕ ਚੀਜ਼ਾਂ ਦੇ ਵਿੱਚ ਖੜ ਕੇ ਪ੍ਰੈਜੈਂਸ ਆਪਣੀ ਸ਼ੋ ਕਰਦਾ, ਐਂਡ ਆਫ ਕੋਰਸ ਫਾਰ ਡੂਇੰਗ ਦ ਵਰਕ ਦੈਟ ਯੂ ਡੂ ਇਨ ਦ ਫਾਈਨੈਂਸ਼ੀਅਲ ਇੰਡਸਟਰੀ। ਹੋਰ ਸਪੋਂਸਰਸ ਦੇ ਨਾਲ ਗੱਲ ਕਰਦੇ ਹਾਂ, ਵਿਊਅਰਸ ਤੁਸੀਂ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਨਿਰਮਲ ਜੀ, ਬਹੁਤ ਸੀ ਯੂ ਐਟ ਦੀ ਇਵੈਂਟ, ਐਂਡ ਹੋਰ ਕੌਣ ਕੌਣ ਸਾਡੇ ਨਾਲ ਇਸ ਪ੍ਰੋਗਰਾਮ ਦੀ ਸਪੋਰਟ ਦੇ ਵਿੱਚ ਆਪ ਦਾ ਹਿੱਸਾ ਪਾ ਰਿਹਾ, ਉਹਨਾਂ ਦੇ ਨਾਲ ਗੱਲ ਕਰਾਂਗੇ।
ਸਾਡੇ ਅਗਲੇ ਸਪਾਂਸਰ ਤੁਹਾਡੇ ਨਾਲ ਲਗਾਤਾਰ ਜੁੜਦੇ ਆ ਜਸ ਪੰਜਾਬੀ ਤੇ ਐਂਡ ਤੁਹਾਨੂੰ ਉਸ ਚੀਜ਼ ਬਾਰੇ ਗਾਈਡੈਂਸ ਦਿੰਦੇ ਆ ਜੋ ਸਭ ਤੋਂ ਇੰਪੋਰਟੈਂਟ ਹੁੰਦੀ ਹੈ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਅਬਾਊਟ ਬਾਇੰਗ ਐਂਡ ਪਰਚੇਸਿੰਗ ਯੂਰ ਫਰਸਟ ਹੋਮ ਯੂਰ ਨਿਊ ਹੋਮ ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਇੱਕ ਵਾਰੀ ਫਿਰ ਕੈਲੀਫੋਰਨੀਆ ਤੋਂ ਸਵਾਗਤ ਕਰਦੇ ਹੋਏ ਇਸ ਸਪੈਸ਼ਲ ਪ੍ਰੋਗਰਾਮ ਦੇ ਵਿੱਚ ਮੋਹਨ ਸਿੰਘ ਚੀਮਾ ਜੀ ਨੂੰ ਸਭ ਤੋਂ ਪਹਿਲੇ ਮੋਹਨ ਜੀ ਤੁਹਾਡੇ ਪ੍ਰੋਗਰਾਮ ਦੇ ਵਿੱਚ ਸਵਾਗਤ ਸਤਿ ਸ਼੍ਰੀ ਅਕਾਲ ਜੀ ਐਂਡ ਮੋਹਨ ਜੀ ਥੈਂਕ ਯੂ ਤਾਂ ਤੁਹਾਡਾ ਬੰਦਾ ਹੈ ਕਿ ਜਿੱਥੇ ਜੋ ਕੈਲੀਫੋਰਨੀਆ ਦੇ ਵਿੱਚ ਵਸਦੇ ਆ ਸਾਰੇ ਲੋਕਾਂ ਨੂੰ ਸੋ ਥੈਂਕ ਯੂ ਫਾਰ ਦੈਟ ਬਟ ਮੋਸਟ ਇੰਪੋਰਟੈਂਟਲੀ ਨਾ ਕਿ ਸਿਰਫ ਤੁਸੀਂ ਪ੍ਰੋਫੈਸ਼ਨਲੀ ਲੋਕਾਂ ਨੂੰ ਹੈਲਪ ਕਰਦੇ ਹੋ ਜਿੱ
ਜਿਹੜਾ ਹੋ ਰਿਹਾ ਕੱਲ ਐਲਏ ਦੇ ਵਿੱਚ ਇਹਦੇ ਵਾਸਤੇ ਕਾਫੀ ਐਕਸਾਈਟਮੈਂਟ ਹੈਗੀ ਹੈ ਸਾਡੇ ਨਾਲ ਚਲੋ ਸਾਨੂੰ ਤਾਂ ਐਕਸਾਈਟਮੈਂਟ ਹੈਗੀ ਕੰਟੈਸਟੈਂਟਸ ਨੂੰ ਇੱਕ ਬੜਾ ਅੱਛਾ ਮੌਕਾ ਮਿਲ ਰਿਹਾ ਸੁਨਹਿਰੀ ਮੌਕਾ ਮਿਲ ਰਿਹਾ ਵੀ ਉਸ ਸਟੇਜ ਤੇ ਆ ਕੇ ਆਪਣੀ ਪਰਫੋਰਮੈਂਸ ਜੋ ਵੀ ਉਹਨਾਂ ਦੇ ਟੈਲੈਂਟ ਹੈਗੇ ਆ ਉਹਨੂੰ ਪ੍ਰੈਜੈਂਟ ਕਰਨਾ ਚਾਹੁੰਦੇ ਨੇ ਇਹਦੇ ਨਾਲ ਕਾਫੀ ਕਹਿ ਲਓ ਵੀ ਅੱਛੀ ਚੀਜ਼ ਹੈਗੀ ਹੈ ਆਈ ਬਿਲੀਵ ਇਨ ਅਸੀਂ ਬੜਾ ਨਾਪ ਤੋਲ ਕੇ ਦੇਖਦੇ ਹਾਂ ਵੀ ਕਿਹੜੀ ਚੀਜ਼ ਕਰਨ ਵਾਲੀ ਹੈਗੀ ਹੈ ਇਹ ਕਮਿਊਨਿਟੀ ਵਾਸਤੇ ਸਾਡੇ ਇਹਦੇ ਵਿੱਚ ਲੋੜ ਸੀਗੀ ਜਿਹਨੂੰ ਕਿਮੀ ਵਰਮਾ ਹੋਰ ਜੀ ਤੇ ਉਹਨਾਂ ਦੇ ਜਿਹੜੇ ਬਾਕੀ ਟੀਮ ਆਰਗਨਾਈਜ਼ਰਸ ਹੈਗੇ ਨੇ ਕਾਫੀ ਜ਼ੋਰਾਂ ਸ਼ੋਰਾਂ ਨੇ ਕਾਫੀ ਹਿੰਮਤ ਕਰਕੇ ਉਹਨਾਂ ਨੇ ਉਹਨਾਂ ਨੂੰ ਇਸ ਪਲੇਟਫਾਰਮ ਤੱਕ ਲਿਆਂਦਾ ਕਿ ਇਸ ਉਹਨਾਂ ਨੂੰ ਆਰਗਨਾਈਜ਼ ਕਰਕੇ ਔਰ ਕੱਲ ਅਕਟੂਬਰ 16th ਨੂੰ ਇਹ ਇਵੈਂਟ ਐਲਏ ਚ ਹੋਣ ਜਾ ਰਿਹਾ ਸੋ ਸਾਨੂੰ ਬੜੀ ਖੁਸ਼ੀ ਹੈ ਜੀ ਔਰ ਮੈਂ ਬੜਾ ਮਾਣ ਵੀ ਕਰਨਾ ਵੀ ਸਾਡੇ ਸਾਡੀਆਂ ਜਿਹੜੀਆਂ ਭੈਣਾਂ ਹੈਗੀਆਂ ਜਾਂ ਸਾਡੇ ਜਿਹੜੇ ਹੋਰ ਚਲੋ ਕਿ ਫੀਮੇਲ ਕੈਟਾਗੋਰੀ ਸਾਡੇ ਜਿਹੜੀ ਹੈਗੀ ਹੈ ਜਿਹਨਾਂ ਨੂੰ ਕਿ ਅਸੀਂ ਕਈ ਭੁੱਲ ਜਾਂਦੇ ਹਾਂ ਆਪਣੇ ਕੰਮਾਂ ਕਾਜਾਂ ਵਿੱਚ ਬਿਜ਼ੀ ਹੋ ਜਾਂਦੇ ਹਾਂ ਇਹਨਾਂ ਨੂੰ ਅਹਿਮੀਅਤ ਮਿਲ ਰਹੀ ਹੈ ਸੋ ਆਈ ਥਿੰਕ ਇਟਸ ਅ ਗੁੱਡ ਪ੍ਰੋਗਰਾਮ ਐਂਡ ਵੀ ਆਰ ਪ੍ਰਾਊਡ ਟੂ ਸਪਾਂਸਰ ਇਟ ਵੀ ਆਰ ਪ੍ਰਾਊਡ ਟੂ ਪ੍ਰੋਡਿਊਸ ਇਟ ਸਾਨੂੰ ਵੀ ਬਹੁਤ ਖੁਸ਼ੀ ਹੋ ਰਹੀ ਕਿ ਇਹੋ ਜਿਹਾ ਵਧੀਆ ਪ੍ਰੋਗਰਾਮ ਅਸੀਂ ਨਾ ਕਿ ਸਿਰਫ ਇਨ ਪਾਰਟਿਸਿਪੈਂਟਸ ਲਈ ਪੇਸ਼ ਕਰ ਰਹੇ ਹਾਂ ਬਟ ਜੋ ਸਾਡੇ ਵਿਊਅਰਸ ਵਰਲਡ ਵਾਈਡ ਪਿਛਲੇ 2 ਮਹੀਨੇ ਤੋਂ ਫੋਲੋ ਕਰ ਰਹੇ ਇਹਨਾਂ ਦੀ ਜਰਨੀ ਉਹਨਾਂ ਤੱਕ ਇਹਦੀ ਫਿਨਾਲੀ ਕੱਲ ਪੇਸ਼ ਕਰਾਂਗੇ ਐਂਡ ਮੋਹਨ ਜੀ ਵੀ ਲੁੱਕ ਫੋਰਵਰਡ ਟੂ ਸੀਇੰਗ ਯੂ ਰੈੱਡ ਕਾਰਪੇਟ ਤੇ ਮਿਲਦੇ ਹਾਂ ਹੁਣ ਇੱਥੇ ਸਾਨੂੰ ਇਜਾਜ਼ਤ ਦਿਵੋ ਥੈਂਕ ਯੂ ਅਗੇਨ ਫਾਰ ਯੋਰ ਸਪੋਰਟ ਵੀ ਵਿਲ ਸੀ ਯੂ ਸੂਨ ਸਤਿ ਸ਼੍ਰੀ ਅਕਾਲ ਜਿਸ ਤਰ੍ਹਾਂ ਤੁਹਾਨੂੰ ਦੱਸ ਰਹੇ ਸੀ ਵੱਖ ਵੱਖ ਸਪੋਰਟਰਸ ਸਪੋਂਸਰਸ ਦਾ ਬਹੁਤ ਵੱਡਾ ਹਿੱਸਾ ਰਿਹਾ ਇਸ ਐਕਸਾਈਟਿੰਗ ਪ੍ਰੋਗਰਾਮ ਦੀ ਪ੍ਰੋਡਕਸ਼ਨ ਦੇ ਵਿੱਚ ਸਾਡੀ ਟੀਮ ਦੀ ਮਿਹਨਤ ਰਹੀ ਹੈ ਤੇ ਸਪੋਂਸਰਸ ਦਾ ਸਾਥ ਲੈ ਕੇ ਇਹ ਪ੍ਰੋਗਰਾਮ ਅਸੀਂ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ ਸੋ ਬਿਫੋਰ ਵੀ ਗੈਟ ਟੂ ਦ ਮੇਨ ਪ੍ਰੋਗਰਾਮ ਮੈਂ ਇੱਕ ਹੋਰ ਸਪੋਂਸਰ ਦੇ ਨਾਲ ਤੁਹਾਡੀ ਗੱਲ ਕਰਾਉਣਾ ਚਾਹੁੰਦੀ ਸੀ ਸੋ ਕੈਲੀਫੋਰਨੀਆ ਤੋਂ ਸਾਡੇ ਨਾਲ ਹੁਣ ਜੁੜ ਰਹੇ ਹੈ ਧਰਮਿੰਦਰ ਸਿੰਘ ਰੰਧਾਵਾ ਜੀ ਆਫ ਦ ਕੈਲ ਗਰੁੱਪ ਸਭ ਤੋਂ ਪਹਿਲੇ ਰੰਧਾਵਾ ਜੀ ਮੈਂ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਐਂਡ ਯੂ ਨੋ ਵੀ ਅਪਰੀਸ਼ੀਏਟ ਯੂਰ ਸਪੋਰਟ ਇਸ ਮਿਸ ਐਂਡ ਮਿਸਿਸ ਪੰਜਾਬਨ ਸ਼ੋਅ ਦੇ ਵਿੱਚ ਸਤਿ ਸ਼੍ਰੀ ਅਕਾਲ ਗੁੱਡ ਟੂ ਹੈਵ ਯੂ ਸਤਿ ਸ਼੍ਰੀ ਅਕਾਲ ਅਸ਼ਮਿਤਾ ਜੀ ਤੇ ਸਾਰੇ ਸਮੂਹ ਜਸ ਪੰਜਾਬੀ ਅਦਾਰੇ ਨੂੰ ਥੈਂਕ ਯੂ ਜੀ ਰੰਧਾਵਾ ਜੀ ਤੁਸੀਂ ਇੱਥੇ ਕੈਲੀਫੋਰਨੀਆ ਦੇ ਵਿੱਚ ਕਾਫੀ ਵੱਡੀ ਲੈਵਲ ਤੇ ਆਪਰੇਟ ਕਰ ਰਹੇ ਹੋ ਕੈਲ ਗਰੁੱਪ ਜਿਹਦੇ ਵੱਖ ਵੱਖ ਹਿੱਸੇ ਹਨ ਵੱਖ ਵੱਖ ਏਰੀਆਜ ਨੂੰ ਕੈਲ ਗਰੁੱਪ ਇਸ ਵੇਲੇ ਟਾਰਗੇਟ ਕਰਦਾ ਹੈ ਸੋ ਰੰਧਾਵਾ ਜੀ ਥੋੜ੍ਹਾ ਸਾਨੂੰ ਦੱਸੋ ਕੈਲ ਗਰੁੱਪ ਦੇ ਵਿੱਚ ਕੀ ਕੁਛ ਇਨਕਲੂਡਿਡ ਹੈ ਵਟ ਬਿਜ਼ਨਸ ਏਰੀਆਜ ਡੂ ਯੂ ਵਰਕ ਵਿਦ Ashmita ji, actually this group has the main is a Cal Freight is a trucking company but we have a sadiyan kuch subsidiaries ne diyan ode vich Cal Trailers and Leasing jide vich assi almost used trucks te we are a deal
hundreds of Vanguard trucks, trailers, and for entire California, BC, Abbotsford, Canada. And we have a used trucks and used trailer locations around 11 in the country right now. And second is our is a Cal parts. That's jede ki koi 35,000 de kareeb truck and trailer parts ne. Wow. We have 11 distributions are coming up. The Fontana is ready, Missouri is ready, then Arkansas Springdale is ready, Bakersfield, then we just took over in Stockton and Atlanta, Hampton, New Jersey, Indianapolis, Indiana. So this is all where we are going to sell the trucks and trailer parts. And the third subsidiary is for the tires. Jo bhi branded tires ne, American ne, even India to ne. So ye bhi ek sada care parts de naal, matlab sadi ACP chalo. One shop, jinu keh diye, one stop shop. One stop. Trucking business de vich, je tusi apa gal kariye. Te, because our community is very strong in this industry nowadays. We are almost 35 as pura data te nahi hega, par jitho tak lagda hai ki 40% in California. Te navi jehdi hai, entire US de vich jehdi hai, is around 22-23-25% tak chalo aur vadugi. So sadi ek soch CPSC is cheez nu jehdi market aur jithe pehlo si jinna truck trailer baad ch sade kai veer bhra jinna nu work permit te si, so they are getting a big problem to get the funds, lending, loan vagera. So we started also in house assi finance vi karde hain. So the Fontana is operational, Bakersfield is operational, and Indiana is operational, Atlanta is operational, Springdale is operational, Abbotsford is operational. So yeah, bada vadiya response hai ji, lokan da bahut vadiya. Randhawa ji, I think todi gal bahut sahi ki saadi community ne khaas karke trucking industry de vich bahut tarakki prapt kiti hai. It's good to hear ki toda business kis tarah is industry de vich aap da hissa pa reha hai, saadi khaas karke Punjabiyan nu support kar reha hai. Good to hear that jithe ਪੰਜਾਬੀਆਂ ਤੇ ਪੰਜਾਬੀਅਤ ਨੂੰ ਸਪੋਰਟ ਕਰਨ ਦੀ ਗੱਲ ਆਉਂਦੀ, ਤੁਸੀਂ ਕਮਿਊਨਿਟੀ ਦੇ ਵਿੱਚ ਵਿਚਰਦੇ ਹੋ, ਹਮੇਸ਼ਾ ਇਹੋ ਜਿਹੀ ਚੀਜ਼ਾਂ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਹੋ. ਟੈਲ ਅਸ ਕਿ ਇਹ ਜੋ ਮਿਸ ਐਂਡ ਮਿਸਿਸ ਪੰਜਾਬਨ ਇਵੈਂਟ ਹੈ, ਇਹਦੇ ਵਿੱਚ ਤੁਸੀਂ ਸਪੋਰਟ ਕਰ ਰਹੇ ਹੋ, ਯੂ ਨੋ ਯੂ ਮਸਟ ਬੀ ਰੀਲੀ ਐਕਸਾਈਟਿਡ ਟੂ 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 ਬੀ ਅ ਪਾਰਟ ਆਫ ਦਿਸ ਇਵੈਂਟ. ਡੈਫੀਨੇਟਲੀ ਅਸੀਂ ਇਕੱਲੇ ਨਹੀਂ, ਬੜੇ ਲੋਕ ਨੇ ਜਿਹੜੇ ਸੱਭਿਆਚਾਰ ਨੂੰ ਪਿਆਰ ਕਰਦੇ ਨੇ. ਅਸੀਂ ਵੀ ਉਸ ਚੀਜ਼ ਦਾ ਮਤਲਬ ਉਹ ਸੋਚ ਤੇ ਧਾਰਨੀ ਹੈ ਵੀ ਜਿੱਥੇ ਵੀ ਇੱਕ ਮਤਲਬ ਸੱਭਿਆਚਾਰ ਨੂੰ ਜਿਸ ਵੀ ਢੰਗ ਨਾਲ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ ਤੇ ਬੜੇ ਵੱਡੇ ਪੱਧਰ ਤੇ ਕਰਨਾ ਚਾਹੀਦਾ ਹੈ, ਖਾਸ ਤੌਰ ਤੇ ਇਸ ਸਮੇਂ ਦੇ ਵਿੱਚ. ਸੋ ਕੈਲ ਗਰੁੱਪ ਹਮੇਸ਼ਾ ਹੀ ਇਹਨਾਂ ਚੀਜ਼ਾਂ ਦੀ, ਜਦੋਂ ਕਦੀ ਵੀ ਸੱਭਿਆਚਾਰ ਦੀ ਅੱਛੇ ਚੀਜ਼ ਤੁਸੀਂ ਲੋਕਾਂ ਸਾਹਮਣੇ ਲੈ ਜਾਓਗੇ, ਵੀ ਆਰ ਆਲਵੇਸ ਡਾਊਨ ਦੇਅਰ. ਬੜੀ ਖੁਸ਼ੀ ਦੀ ਗੱਲ ਆ, ਕਿੰਮੀ ਜੀ ਨਾਲ ਗੱਲ ਹੋਈ ਸੀ, ਮਿਲੇ ਨੇ, ਬਹੁਤ ਵਧੀਆ, ਫਸਟ ਟਾਈਮ ਆ. ਚਲੋ ਅੱਛਾ ਰਿਸਪੋਂਸ. ਅਸੀਂ ਇਕੱਲੇ ਨਹੀਂ, ਬੜੇ ਹੋਰ ਨੇ ਸਾਡੇ, ਕਈ ਸੱਜਣ ਨੇ, ਬੜੀ ਅੱਛੀ ਤਰ੍ਹਾਂ ਉਹਨਾਂ ਨੇ ਜੀ ਸਪੋਰਟ ਕੀਤਾ. ਪਰ ਹਮੇਸ਼ਾ ਹੀ ਕੈਲ ਗਰੁੱਪ ਜਦ ਕਿਤੇ ਵੀ ਪੰਜਾਬ ਸੱਭਿਆਚਾਰ ਦੀ, ਪੰਜਾਬੀਅਤ ਸੱਭਿਆਚਾਰ, ਪੰਜਾਬ ਪੰਜਾਬੀਅਤ ਦੀ ਗੱਲ ਆਉਂਦੀ ਹੈ, ਡੈਫੀਨੇਟਲੀ ਵੀ ਆਰ ਡਾਊਨ ਦੇਅਰ ਟੂ ਹੈਲਪ ਆਵਰ ਪੀਪਲ. Amazing, so good to hear. And ek bari fir Randhawa ji, we are very excited about this event. Te kal tuhanu red carpet te milange Miss and Mrs Punjaban pageant, jide vich tusi sponsoran de vallo aap da hissa paaye. Appreciate your support. Is tarah main viewers nu kahangi hor sponsors de naal todi gal kara. Itthe ik choti ji break da sama aa gaya hai, is tarah sade naal jude raho is exciting Miss and Mrs Punjaban program, is pageant bare ਹੋਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ. ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ.
ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ, ਤੇ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਸਪੈਸ਼ਲ ਐਪੀਸੋਡ ਲੈ ਕੇ ਹਾਜ਼ਰ ਹੋਇਆ, ਜਿੱਥੇ ਇਸ ਚੈਨਲ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ, ਮੈਂ ਕਹਾਂਗੀ ਮਿਸ਼ਨ ਰਿਹਾ ਹੈ ਕਿ ਪੰਜਾਬ ਤੇ ਪੰਜਾਬੀਅਤ ਨੂੰ ਜਿੱਥੇ ਵੀ ਪੰਜਾਬੀ ਵੱਸਦੇ ਹੈ ਉੱਥੇ ਅਸੀਂ ਉਹਨੂੰ ਪ੍ਰਮੋਟ ਕਰੀਏ, ਸਾਡੇ ਸੱਭਿਆਚਾਰ ਨੂੰ ਜਿੰਦਾ ਰੱਖੀਏ। ਉੱਥੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜੋ ਇਹ ਮਿਸ ਐਂਡ ਮਿਸਿਸ ਪੰਜਾਬਨ ਬਿਊਟੀ ਪੈਜੈਂਟ ਹੋ ਰਿਹਾ ਉਹਦੇ ਵਿੱਚ ਸਾਡੀ ਟੀਮ ਦੀ ਕਿੰਨੀ ਮਿਹਨਤ ਲੱਗੀ ਹੈ। ਵੀ ਆਰ ਸੋ ਐਕਸਾਈਟਡ ਟੂ ਬ੍ਰਿੰਗ ਦਿਸ ਲਾਈਵ ਫਿਨਾਲੀ ਇਵੈਂਟ ਵਿਦ ਯੂ। ਕੱਲ੍ਹ ਸ਼ਾਮ ਨੂੰ ਇਹ ਲਾਈਵ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਟ ਉਸ ਤੋਂ ਪਹਿਲੇ ਕੋਈ ਵੀ ਵੱਡਾ ਕੰਮ, ਖਾਸ ਕਰਕੇ ਇੰਨੇ ਵੱਡੇ ਲੈਵਲ 'ਤੇ, ਸਪੋਰਟ ਤੋਂ ਬਗੈਰ ਨਹੀਂ ਹੁੰਦਾ। ਸਾਡੀ ਟੀਮ ਦੀ ਮਿਹਨਤ ਅਤੇ ਸਾਡੇ ਸਪੋਂਸਰਾਂ ਦੀ ਸਪੋਰਟ, ਅਤੇ ਜਿੱਥੇ ਸਪੋਰਟ ਦੀ ਗੱਲ ਆਉਂਦੀ ਹੈ, ਸਾਡੇ ਅਗਲੇ ਸਪੋਂਸਰ ਜਿਨ੍ਹਾਂ ਦੇ ਨਾਲ ਮੈਂ ਤੁਹਾਡੀ ਮੁਲਾਕਾਤ ਕਰਾਉਣਾ ਚਾਹੁੰਦੀ ਹਾਂ, ਉਹ ਨਾ ਕਿ ਸਿਰਫ ਪੰਜਾਬੀ ਸੱਭਿਆਚਾਰ ਨੂੰ, ਬਟ ਜਿੱਥੇ ਹਰ ਇੱਕ ਪੰਜਾਬੀ ਨੂੰ ਕਿਸਾਨੀ ਦਾ ਲਗਾਵ, ਕਿਸਾਨੀ ਦਾ ਪਿਆਰ ਉਹਨਾਂ ਦੇ ਦਿਲ ਦੇ ਵਿੱਚ ਵੱਸਦਾ ਹੈ। ਇਸੇ ਤਰ੍ਹਾਂ ਸਾਡੇ ਅਗਲੇ ਸਪੋਂਸਰ ਨੇ ਉਸ ਕਿਸਾਨੀ ਦੇ ਪਿਆਰ ਨੂੰ ਇੱਥੇ ਵਸਾਇਆ, ਕੈਲੀਫੋਰਨੀਆ ਦੇ ਵਿੱਚ। ਕੈਲੀਫੋਰਨੀਆ ਤੋਂ ਸਾਨੂੰ ਜੁਆਇਨ ਕਰ ਰਹੇ ਹੈ ਮਿਸਟਰ ਰਾਜ ਕਾਲੋ ਜੀ। ਸਭ ਤੋਂ ਪਹਿਲੇ ਕਾਲੋ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ, ਸਤਿ ਸ੍ਰੀ ਅਕਾਲ। So good to have you. Kalo ji, you are a modest man. Tusi apne wallon jyada nahi gal dasde. So main bahut hi mainu khushi ho rahi hai cheez viewers naal share karde hoye, jinna nu nahi pata ke Raj Kalo ji di ki deen hai, unna nu main dasna chahwangi. ਨਾ ਕਿ ਤੁਸੀਂ ਸਭ ਤੋਂ ਵਨ ਆਫ ਦਾ ਲਾਰਜੈਸਟ ਪਿਸਟੈਸ਼ੀਓ ਗਰੋਅਰਸ ਦੇ ਵਿੱਚ ਗਿਣੇ ਜਾਂਦੇ ਹੋ ਇਨ ਟਰਮਸ ਆਫ ਜੋ ਤੁਹਾਡੀ ਐਗਰੀਕਲਚਰਲ ਬੈਕਗਰਾਊਂਡ ਹੈਗੀ, ਬਟ ਮੋਰ ਇੰਪੋਰਟੈਂਟਲੀ ਤੁਸੀਂ ਇਸ ਐਗਰੀਕਲਚਰਲ ਪ੍ਰੈਕਟਿਸ ਨੂੰ, ਇਹਦੀ ਜਾਣਕਾਰੀ ਨੂੰ, ਇਹਦੀ ਐਜੂਕੇਸ਼ਨ ਨੂੰ ਕਿਸ ਤਰ੍ਹਾਂ ਪ੍ਰਮੋਟ ਕਰ ਰਹੇ ਹੋ? ਆਈ ਮੀਨ ਇਟਸ ਰੀਅਲੀ ਇਨਕ੍ਰੈਡੀਬਲ। ਜੋ ਇੱਥੇ ਮਰਸਡ ਕਾਲਜ ਹੈਗਾ ਉਹਦੇ ਵਿੱਚ ਤੁਸੀਂ $5 million ਡੋਨੇਟ ਕੀਤੇ ਫੋਰ ਦਾ ਕ੍ਰੀਏਸ਼ਨ ਆਫ ਦਾ ਰਾਜ ਕਾਲੋ ਟੈਕਨੀਕਲ ਐਂਡ ਐਗਰੀਕਲਚਰਲ ਸੈਂਟਰ। ਆਈ ਮੀਨ ਯੂ ਨੋ, ਹਮੇਸ਼ਾ ਸਾਡਾ, ਖਾਸ ਕਰਕੇ ਜਿੱਥੇ ਕਿਸਾਨੀ ਦੀ ਗੱਲ ਆਉਂਦੀ ਹੈ, ਸਾਡੇ ਵੀ ਦਿਲ ਦੇ ਵਿੱਚ ਉਹ ਕਿਸਾਨੀ ਦਾ ਪਿਆਰ ਵੱਸਦਾ ਹੈ। ਸਭ ਤੋਂ ਪਹਿਲੇ ਕਾਲੋ ਜੀ, ਇੰਨੇ ਵੱਡੇ ਲੈਵਲ ਤੱਕ ਤੁਸੀਂ ਇਸ ਕਿਸਾਨ, ਇਸ ਐਗਰੀਕਲਚਰਲ ਐਜੂਕੇਸ਼ਨ ਨੂੰ ਲੈ ਕੇ ਜਾ ਰਹੇ ਹੋ, ਕੀ ਇਹਦੇ ਪਿੱਛੇ ਤੁਹਾਡਾ ਮੋਟਿਵ ਸੀਗਾ? ਦੇਖੋ, ਜਿਸ ਤਰ੍ਹਾਂ ਕੈਲੀਫੋਰਨੀਆ ਦੇ ਵਿੱਚ ਸੈਂਟਰਲ ਵੈਲੀ ਇਜ਼ ਦ ਬਿਗੇਸਟ ਹੱਬ ਆ ਐਗਰੀਕਲਚਰ ਦੇ ਵਿੱਚ, ਤੇ ਅਸੀਂ ਵੀ ਪਿਛਲੇ 25 ਸਾਲ ਤੋਂ ਐਗਰੀਕਲਚਰ ਕਰ ਰਹੇ ਹਾਂ ਕੈਲੀਫੋਰਨੀਆ ਚ, ਪਰ ਹਲੇ ਤੱਕ ਇੱਥੇ ਸੈਂਟਰਲ ਵੈਲੀ ਦੇ ਵਿੱਚ ਕੋਈ ਐਗਰੀਕਲਚਰ ਡਿਪਾਰਟਮੈਂਟ ਬਣੀ ਨਹੀਂ ਸੀ ਕਿ ਜਿੱਥੇ ਤੁਸੀਂ ਜਾ ਕੇ ਐਗਰੀਕਲਚਰ ਬਾਰੇ ਕੁਝ ਪੜ੍ਹ ਸਕਦੇ ਹਾਂ, ਸਿੱਖ ਸਕਦੇ ਹਾਂ। ਤੇ ਉਹ ਜਦੋਂ ਸਾਡੀ ਮਰਸਡ ਕਾਲਜ ਨਾਲ ਗੱਲ ਹੋਈ 2018 ਦੇ ਵਿੱਚ, ਤੇ ਇਹ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਕੈਲੀਫੋਰਨੀਆ ਮਰਸਡ ਕਾਉਂਟੀ ਦੇ ਵਿੱਚ ਐਗਰੀਕਲਚਰ ਡਿਪਾਰਟਮੈਂਟ ਲੈ ਕੇ ਆਉਣਾ ਚਾਹੁੰਦੇ ਹਾਂ। ਤੇ ਮੈਨੂੰ ਬੜਾ ਵਧੀਆ ਆਈਡੀਆ ਲੱਗਾ ਕਿ ਨਾਟ ਓਨਲੀ ਆਪਣੀ ਓਨ ਕਮਿਊਨਿਟੀ ਦੇ ਬੱਚੇ, ਹਰ ਇੱਕ ਕਮਿਊਨਿਟੀ ਦੇ ਬੱਚੇ ਉੱਥੋਂ ਕੁਝ ਨਾ ਕੁਝ ਸਿੱਖਣਗੇ। ਜਿਹੜੇ ਸਾਨੂੰ ਫਿਊਚਰ ਫਾਰਮਰ ਦੀ ਬਹੁਤ ਲੋੜ ਹੈ, ਕਿਉਂਕਿ ਜਿੰਨਾ ਫਾਰਮਰ ਦੇਣ ਦਿੰਦੇ ਨੇ ਕਮਿਊਨਿਟੀ ਨੂੰ, ਉਹ ਇੱਕ ਬੜਾ ਵੱਡਾ ਹਿੱਸਾ ਵਾ। ਤੇ ਅਸੀਂ ਨਹੀਂ ਚਾਹੁੰਦੇ ਕਿ ਫਿਊਚਰ ਦੇ ਵਿੱਚ ਲੋਕੀ ਫਾਰਮਿੰਗ ਤੋਂ ਦੂਰ ਹੋਣ, ਤੇ ਇਹ ਜਿਹੜੀ ਡਿਪਾਰਟਮੈਂਟ ਬਣਨੀ ਹੈ ਇਹਦੇ ਵਿੱਚ ਉਹਨਾਂ ਨੇ ਮੇਨਲੀ ਸਾਰਾ ਕੁਝ ਐਗਰੀਕਲਚਰ ਬਾਰੇ ਹੀ ਸਿਖਾਉਣਾ ਬੱਚਿਆਂ ਨੂੰ। ਤੇ ਫਿਰ ਮੈਨੂੰ ਬੜਾ ਵਧੀਆ ਆਈਡੀਆ ਲੱਗਾ, ਤੇ ਜੋ ਉਹਨਾਂ ਨੇ ਮੈਨੂੰ ਪ੍ਰਪੋਜ਼ ਕੀਤਾ, ਤੇ ਜੋ ਵੀ ਮੈਂ ਕਰ ਸਕਦਾ ਸੀ ਮੈਂ ਉਸ ਕਾਲਜ ਨੂੰ ਵਾਪਸ ਦਿੱਤਾ, ਕਿਉਂਕਿ ਇੱਥੇ ਆਣ ਕੇ ਦੇਖੋ ਸਾਰਾ ਕੁਝ ਆਪਾਂ ਇੱਥੇ ਹੀ ਬਣਾਇਆ ਸੀ। ਬਿਲਕੁਲ, ਤੇ ਇੱਕ ਬਹੁਤ ਜ਼ਰੂਰ ਸੀ ਕਿ ਕਾਲਜ ਨੂੰ, ਤੇ ਵੀ ਆਰ ਵੈਰੀ ਹੈਪੀ। ਆਈ ਥਿੰਕ 2022 ਫਾਲ ਦੇ ਵਿੱਚ ਉਹਦੀਆਂ ਕਲਾਸਾਂ ਸ਼ੁਰੂ ਹੋ ਜਾਣੀਆਂ। ਓ ਵਾਓ, ਸੋ ਦੇ ਬਿਲਡਿੰਗ 29,000 ਸਕੁਅਰ ਫੁੱਟ ਬਿਲਡਿੰਗ ਜੀ, ਮੇਨਲੀ ਔਨ ਐਗਰੀਕਲਚਰ। Wow, I mean this is such a, main kahungi you know, kinne maan di gall hai ki ek punjabi kisan da naam itthe de ek agricultural center de
ਲਿਖਿਆ ਹੋਇਆ ਇੱਕ ਕਾਲਜ ਤੁਸੀਂ ਉੱਥੇ ਆਪ ਦੀ ਸਟੈਂਪ ਲਗਾਤੀ ਕਿ ਯੈਸ ਪੰਜਾਬੀ ਤੇ ਕਿਸਾਨੀਅਤ ਦੇ ਗੋ ਹੈਂਡ ਇਨ ਹੈਂਡ ਰਾਈਟ ਐਂਡ ਇੱਥੇ ਦੇ ਬੱਚਿਆਂ ਨੂੰ ਵੀ ਇਸ ਚੀਜ਼ ਬਾਰੇ ਹੁਣ ਪਤਾ ਲੱਗੂਗਾ ਸਾਡੀ ਅਗਲੀ ਪੀੜ੍ਹੀ ਨੂੰ ਇਹਦਾ ਬੈਨੀਫਿਟ ਹੋਏਗਾ ਥੈਂਕ ਯੂ ਸੋ ਮੱਚ ਬਟ ਜਿੱਥੇ ਅਗਲੀ ਪੀੜ੍ਹੀ ਦੀ ਗੱਲ ਆਉਂਦੀ ਹੈ ਕਾਲੋ ਜੀ ਯੂ ਨੋ ਐਜੂਕੇਸ਼ਨ ਐਕਡੈਮਿਕਸ ਬਹੁਤ ਇੰਪੋਰਟੈਂਟ ਹਨ ਜੋ ਸਾਡੀ ਜੜ੍ਹਾਂ ਹਨ ਉਹਨਾਂ ਦੇ ਨਾਲ ਜੁੜਿਆ ਰਹਿਣਾ ਬਹੁਤ ਇੰਪੋਰਟੈਂਟ ਹੈ ਜਿਸ ਤਰ੍ਹਾਂ ਤੁਸੀਂ ਕਿਸਾਨੀ ਦੇ ਨਾਲ ਜੋੜ ਰਹੇ ਹੋ ਬਟ ਆਲਸੋ ਜੋ ਸੱਭਿਆਚਾਰ ਹੈ ਜੋ ਪੰਜਾਬੀ ਪੰਜਾਬੀਅਤ ਦਾ ਕਲਚਰ ਹੈਗਾ ਉਹਨੂੰ ਤੁਸੀਂ ਹੋਰ ਫੈਸਿਲੀਟੇਟ ਕਰ ਰਹੇ ਹੋ ਬਾਈ ਸਪਾਂਸਰਿੰਗ ਐਂਡ ਸਪੋਰਟਿੰਗ ਪ੍ਰੋਗਰਾਮਸ ਲਾਈਕ ਦਿਸ ਰਾਈਟ ਸੋ ਕਿਸ ਤਰ੍ਹਾਂ ਤੁਹਾਡਾ ਮਤਲਬ ਮਨ ਬਣਿਆ ਕਿ ਇਸ ਮਿਸ ਐਂਡ ਮਿਸਿਸ ਪੰਜਾਬਨ ਪੈਜੈਂਟ ਦੇ ਵਿੱਚ ਤੁਹਾਡੀ ਵੀ ਸਪੋਰਟ ਹੋਣੀ ਚਾਹੀਦੀ ਹੈ ਆਪਣਾ ਜਿਹੜਾ ਪੰਜਾਬੀ ਸੱਭਿਆਚਾਰ ਆ ਦੇਖੋ ਜੀ ਬਹੁਤ ਵਧੀਆ ਸੱਭਿਆਚਾਰ ਆ ਤੇ ਉਹ ਹਰ ਇੱਕ ਆਪਣੇ ਪੰਜਾਬੀ ਨੂੰ ਚਾਹੀਦਾ ਹੈ ਕਿ ਇਹਦੀ ਵੱਧ ਤੋਂ ਵੱਧ ਸਪੋਰਟ ਕਰੇ ਤੇ ਉਹ ਜੋ ਤੁਸੀਂ ਜਸ ਪੰਜਾਬੀ ਵਾਲੇ ਕਰ ਰਹੇ ਨੇ ਤੇ ਉਹ ਵੀ ਸਾਡੇ ਵਾਸਤੇ ਇੱਕ ਬੜੀ ਮਾਣ ਵਾਲੀ ਗੱਲ ਆ ਜਦੋਂ ਜਸ ਪੰਜਾਬੀ ਨੇ ਸਾਨੂੰ ਦੱਸਿਆ ਕਿ ਅਸੀਂ ਉੱਥੇ ਕਰ ਰਹੇ ਹਾਂ ਤੇ ਉੱਥੇ ਆਪਣੇ ਸਾਰੇ ਪੰਜਾਬੀ ਸੱਭਿਆਚਾਰਕ ਨੂੰ ਆਪਾਂ ਪ੍ਰਮੋਟ ਕਰਾਂਗੇ ਤੇ ਉਸ ਉਹ ਵੀ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਆ ਤੇ ਮੈਂ ਨਾ ਨਹੀਂ ਕਰ ਸਕਿਆ ਉਹਨਾਂ ਨੂੰ ਮੈਂ ਕਿਹਾ ਠੀਕ ਆ ਜੇ ਤੁਸੀਂ ਕਰਨਾ ਚਾਹੁੰਦੇ ਹਾਂ ਤੇ ਜ਼ਰੂਰ ਕਰੋ ਮੈਂ ਤੁਹਾਡੇ ਨਾਲ ਜੀ ਇਟਸ ਵਾਂਸ ਅਗੇਨ ਜਿੱਦਾਂ ਕਹਿੰਦੇ ਨਾ ਯੂ ਆਰ ਡੈਫੀਨੇਟਲੀ ਅ ਯੈਸ ਮੈਨ ਐਂਡ ਵੀ ਅਪਰੀਸ਼ੀਏਟ ਦੈਟ ਨਾ ਕਿ ਸਿਰਫ ਇਸ ਇਨੀਸ਼ੀਏਟਿਵ ਲਈ ਜੋ ਕਿ ਸਾਡੇ ਦਿਲ ਦੇ ਬਹੁਤ ਕਰੀਬ ਹੈ ਵੀ ਆਰ ਵੈਰੀ ਐਕਸਾਈਟਿਡ ਅਬਾਊਟ ਇਟ ਬਟ ਫਰ ਉਨ ਸਾਰੀ ਵੱਖ ਵੱਖ ਚੀਜ਼ਾਂ ਲਈ ਜਿਹਦੇ ਵਿੱਚ ਤੁਸੀਂ ਆਪ ਦਾ ਹਿੱਸਾ ਪਾ ਰਹੇ ਹੋ ਜਿਹਦੇ ਵਿੱਚ ਤੁਸੀਂ ਡਟ ਕੇ ਸਪੋਰਟ ਕਰ ਰਹੇ ਹੋ ਥੈਂਕ ਯੂ ਫਾਰ ਦੈਟ ਰਾਜ ਕਾਲੋ ਜੀ ਵੀ ਆਰ ਵੈਰੀ ਐਕਸਾਈਟਿਡ ਟੂ ਸੀ ਯੂ ਰੈਡ ਕਾਰਪੇਟ ਤੇ ਤੁਹਾਡੇ ਨਾਲ ਕੱਲ ਮਿਲਾਂਗੇ ਥੈਂਕ ਯੂ ਵਾਂਸ ਅਗੇਨ ਫਾਰ ਯੋਰ ਕੰਟਰੀਬਿਊਸ਼ਨ ਯੋਰ ਸਪੋਰਟ of this program this sadi hamesha tusi team de naal khadde we appreciate that we'll see you tomorrow raj kalo ji but for the rest of the evening have a good night sat sri akal ਸੋ ਇੱਥੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਬ੍ਰੇਕ ਤੋਂ ਬਾਅਦ ਹੋਰ ਤੁਹਾਨੂੰ ਨਜ਼ਾਰੇ ਦਿਖਾਵਾਂਗੇ ਸਟੇਡੀਅਮ ਦੇ ਫੀਲ ਤੇ ਜਿੱਥੋਂ ਇਹ ਯੂ ਨੋ ਐਕਸਾਈਟਿੰਗ ਅਮੇਜ਼ਿੰਗ ਪ੍ਰੋਗਰਾਮ ਅਸੀਂ ਤੁਹਾਡੇ ਨਾਲ ਕੱਲ੍ਹ ਪੇਸ਼ ਕਰਨ ਜਾ ਰਹੇ ਹਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ ਬਾਅਦ ਇੱਕ ਵਾਰੀ ਫਿਰ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਤੁਹਾਨੂੰ ਦੱਸਿਆ ਸੀ ਬਹੁਤ ਹੀ ਸਪੈਸ਼ਲ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ ਸਾਡੇ ਸਪੋਂਸਰਸ ਤੁਸੀਂ ਖੁਸ਼ ਲਫ਼ਜ਼ ਸੁਣੇ ਐਂਡ ਮੈਂ ਇੱਕ ਵਾਰੀ ਫਿਰ ਇਸ ਗੱਲ ਨੂੰ ਦੁਹਰਾਉਣਾ ਚਾਹੁੰਦੀ ਹਾਂ ਕੋਈ ਵੀ ਇੱਦਾਂ ਦੀ ਵੱਡੀ ਇਵੈਂਟ ਟੀਮ ਐਫਰਟ ਤੋਂ ਬਗੈਰ ਅਤੇ ਸਾਡੀ ਜੋ ਕਮਿਊਨਿਟੀ ਦੇ ਲੀਡਰਸ ਹਨ ਉਹਨਾਂ ਦੀ ਸਪੋਰਟ ਤੋਂ ਬਗੈਰ ਨਹੀਂ ਹੁੰਦੀ ਸਾਡੀ ਅਕਸਰ ਇਸ ਪਲੈਟਫਾਰਮ 'ਤੇ ਇਸ ਪ੍ਰੋਗਰਾਮ ਦੇ ਵਿੱਚ ਗੱਲ ਹੁੰਦੀ ਹੈ ਕਿ ਕਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਨੂੰ ਅਸੀਂ ਅੱਗੇ ਲੈ ਕੇ ਜਾ ਸਕਦੇ ਹਾਂ ਅਗਲੀ ਪੀੜ੍ਹੀ ਤੱਕ ਲੈ ਕੇ ਜਾ ਸਕਦੇ ਹਾਂ ਅਤੇ ਇਹ ਜੋ ਇਵੈਂਟ ਹੋ ਰਿਹਾ ਦਿਸ ਇਜ਼ ਦਾ ਪਰਫੈਕਟ ਇਗਜ਼ੈਂਪਲ ਇੱਥੇ ਸਾਡੀ ਯੰਗ ਕੁੜੀਆਂ ਸਾਡੀ ਆਂਟੀਆਂ ਸਾਡੀ ਬੀਬੀਆਂ ਇੱਥੇ ਆ ਕੇ ਪੰਜਾਬੀਅਤ ਨੂੰ ਪੰਜਾਬੀ ਵਿਰਸੇ ਨੂੰ ਅੱਗੇ ਲੈ ਕੇ ਜਾ ਰਹੇ ਇਨਫੈਕਟ ਇਸ ਇੰਨੇ ਵਧੀਆ ਪਰਫੋਰਮੈਂਸ ਸੈਂਟਰ ਦੇ ਵਿੱਚ ਮੈਂ ਤੁਹਾਨੂੰ ਜ਼ਿਆਦਾ ਨਹੀਂ ਦਿਖਾਉਣਾ ਚਾਹੁੰਦੀ ਬਿਕੋਜ਼ ਮੈਂ ਚਾਹੁੰਦੀ ਕਿ ਕੱਲ੍ਹ ਤੁਸੀਂ ਮੇਨ ਇਵੈਂਟ 'ਤੇ ਜੁੜੋ ਬਟ ਇੱਥੇ ਯੂ ਨੋ ਇੰਨੇ ਵੱਡੇ ਵੱਡੇ ਇਵੈਂਟਸ ਹੁੰਦੇ ਸਾਰੇ ਇੱਥੇ ਦੇ ਲੋਕਲ ਕਾਲਜਿਸ ਅਤੇ ਯੂਨੀਵਰਸਿਟੀਜ਼ ਆਪਣੇ ਇਵੈਂਟਸ ਇੱਥੇ ਕਰਾਉਂਦੇ ਅਤੇ ਕੱਲ੍ਹ ਇੱਥੇ ਪੰਜਾਬੀ ਵਿਰਸਾ ਪਰਫੋਰਮੈਂਸ ਹੋਏਗੀ ਮਿਸ ਐਂਡ ਮਿਸਿਸ ਪੰਜਾਬਨ ਬਿਊਟੀ ਪੈਜੈਂਟ ਹੋਏਗਾ ਵੀ ਆਰ ਸੋ ਐਕਸਾਈਟਿਡ ਇੱਕ ਵਾਰੀ ਫਿਰ ਮੈਂ ਸਾਰੇ ਸਾਡੇ ਸਪੋਂਸਰਸ ਨੂੰ ਥੈਂਕ ਯੂ ਕਰਨਾ ਚਾਹੁੰਦੀ ਹਾਂ ਸਾਰੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਨਹੀਂ ਸਾਡੇ ਨਾਲ ਜੁੜ ਸਕੇ ਬਟ ਉਹ ਕੱਲ੍ਹ ਜ਼ਰੂਰ ਇੱਥੇ ਆਉਣਗੇ ਕੱਲ੍ਹ ਵੀ ਉਹਨਾਂ ਦੇ ਨਾਲ ਤੁਹਾਡੀ ਗੱਲ ਕਰਾਵਾਂਗੇ ਸਾਡਾ ਰੈੱਡ ਕਾਰਪੇਟ ਹੋਣ ਜਾ ਰਿਹਾ ਪ੍ਰੋਪਰ ਤਰੀਕੇ ਨਾਲ ਸ਼ੋਸ਼ਾ ਹੋਏਗਾ ਇਟਸ ਗਨ ਬੀ ਅ ਬਿਗ ਫਨ ਇਵੈਂਟ ਬਟ ਇੱਕ ਵਾਰੀ ਫਿਰ ਸਾਡੇ ਸਾਰੇ ਸਪੋਂਸਰਸ ਨੂੰ ਸਾਡੇ ਦਿਲੋਂ ਸਤਿਕਾਰ ਅਤੇ ਧੰਨਵਾਦ ਅਸੀਂ ਕਰਦੇ ਹਾਂ ਸਭ ਤੋਂ ਪਹਿਲੇ ਮਿਸਟਰ ਰਾਜ ਕਾਲੋ ਜਿਨ੍ਹਾਂ ਨੇ ਜਿਸ ਤਰ੍ਹਾਂ ਅਸੀਂ ਹੁਣੇ ਉਹਨਾਂ ਦੇ ਨਾਲ ਗੱਲ ਕਰ ਰਹੇ ਸੀ ਦੱਸਿਆ ਕਿ ਕਿਸ ਤਰ੍ਹਾਂ ਹਰ ਇੱਕ ਪੰਜਾਬੀ ਜੋ ਦਿਲੋਂ ਜੁੜਿਆ ਹੋਇਆ ਕਿਸਾਨੀ ਅਤੇ ਐਗਰੀਕਲਚਰ ਨਾਲ ਉਹਨਾਂ ਦੇ ਵਿੱਚੋਂ ਰਾਜ ਕਾਲੋ ਜੀ ਸਭ ਤੋਂ ਅੱਗੇ ਖੜ ਕੇ ਉਸ ਐਗਰੀਕਲਚਰ ਨੂੰ ਇੱਕ ਐਕਡੈਮਿਕ ਲੈਵਲ 'ਤੇ ਅੱਗੇ ਲੈ ਕੇ ਜਾ ਰਹੇ ਇੱਥੇ ਜਿਸ ਤਰ੍ਹਾਂ ਉਹਨਾਂ ਦੀ ਕੰਟਰੀਬਿਊਸ਼ਨ ਰਹੀ ਹੈ ਮਰਸਡ ਕਾਲਜ ਦੇ ਵਿੱਚ $5 million ਦੇਣਾ ਕੋਈ ਛੋਟਾ ਅਮਾਊਂਟ ਨਹੀਂ ਹੁੰਦਾ ਅਤੇ ਇਸ ਕਰਕੇ ਅੱਜ ਸੈਂਟਰਲ ਵੈਲੀ ਦੇ ਵਿੱਚ ਐਗਰੀਕਲਚਰ ਅਤੇ ਟੈਕਨੀਕਲ ਇੱਕ ਬੋਡੀ ਖੜ੍ਹੀ ਹੋਈ ਹੈ ਇੱਕ ਇੰਸਟੀਟਿਊਸ਼ਨ ਖੜ੍ਹੀ ਹੋਈ ਹੈ ਉਸ ਕਰਕੇ
ਸੋ ਥੈਂਕ ਯੂ ਰਾਜ ਕਾਲੋਂ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡੇ ਲੈਵਲ 'ਤੇ ਇਸ ਇਵੈਂਟ ਦੀ ਸਪੋਰਟ ਕੀਤੀ ਹੈ। ਆਫਕੋਰਸ ਹੋਰ ਵੱਖ ਵੱਖ ਇੱਥੇ ਦੇ ਬਿਜ਼ਨਸ ਲੀਡਰਸ, ਕਮਿਊਨਿਟੀ ਲੀਡਰਸ ਨੇ ਬਹੁਤ ਸਾਡੇ ਨਾਲ ਜੁੜ ਕੇ ਇਸ ਪ੍ਰੋਗਰਾਮ ਨੂੰ ਹੋਰ ਚਾਰ ਚੰਦ ਲਗਾਏ। ਉਹਨਾਂ ਦੇ ਵਿੱਚ ਮੈਂ ਕਹਿਣਾ ਚਾਹਾਂਗੀ ਥੈਂਕ ਯੂ ਮੋਹਨ ਸਿੰਘ ਚੀਮਾ ਜੀ ਨੂੰ ਫਰੋਮ ਜ਼ੈਂਡਰ ਮੋਰਗੇਜ, ਆਫਕੋਰਸ ਨਿਰਮਲ ਮਾਨ ਫਰੋਮ ਊੜਾ ਡੈਟ ਕੰਸੋਲੀਡੇਸ਼ਨ, ਸੱਬਾ ਤਿਆਰਾ ਜੀ ਆਫ ਦਾ ਤਿਆਰਾ ਗਰੁੱਪ, ਹਰਸਿਮਰਨ ਸਿੰਘ ਆਫ ਗਿਲਸਨ ਟਰੱਕਿੰਗ, ਪੌਲ ਸਹੋਤਾ ਜੀ ਆਫ ਸਮਾਰਟਵੇ, ਨਾਨਕ ਫੂਡਸ, ਨਛੱਤਰ ਸਿੰਘ ਚੰਦੀ ਜੀ, ਤਰਲੋਚਨ ਸਿੰਘ ਐਂਡ ਦ ਰੰਗੀ ਫੈਮਲੀ, ਧਰਮਿੰਦਰ ਰੰਧਾਵਾ ਆਫ ਦ ਕੈਲ ਗਰੁੱਪ, ਯੂ ਐਸ ਸਿਟੀ ਲਿੰਕ ਐਂਡ ਲਾਸਟ ਬਟ ਨਾਟ ਲੀਸਟ ਪੰਜਾਬੀ ਹੈਰੀਟੇਜ ਔਰਗਨਾਈਜੇਸ਼ਨ। ਇੱਕ ਵਾਰੀ ਫਿਰ ਸਪੋਂਸਰਸ ਨੂੰ ਇੱਕ ਬਹੁਤ ਹੀ ਵੱਡਾ ਥੈਂਕ ਯੂ, ਵੀ ਅਪਰੀਸ਼ੀਏਟ ਯੂਰ ਸਪੋਰਟ। ਜਿੱਥੇ ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਜਸਟ ਪੰਜਾਬੀ, ਤੁਸੀਂ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਜਾ ਰਹੇ ਹੋ, ਮੇਕ ਸ਼ੋਰ ਕਰ ਰਹੇ ਹੋ ਕਿ ਪੰਜਾਬੀ ਜਿੱਥੇ ਵੀ ਵੱਸਦੇ ਹੈ, ਥਾਊਜ਼ੰਡਸ ਆਫ ਮਾਈਲਸ ਅਵੇ ਫਰੋਮ ਪੰਜਾਬ, ਉਹਨਾਂ ਤੱਕ ਪੰਜਾਬੀਅਤ ਪਹੁੰਚੇ। ਵੀ ਕੁਡਨਟ ਡੂ ਇਟ ਵਿਦਆਊਟ ਯੂ, ਐਂਡ ਸੇਮ ਥਿੰਗ ਸਾਡੀ ਟੀਮ ਨੂੰ, ਟੀਮ ਦੇ ਬਗੈਰ ਕੁਛ ਨਹੀਂ ਹੁੰਦਾ, ਟੀਮ ਨੂੰ ਇੱਕ ਬਹੁਤ ਵੱਡਾ ਥੈਂਕ ਯੂ। ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿੰਨੀ ਮਿਹਨਤ ਲੱਗੀ ਹੈ ਇਸ ਪ੍ਰੋਜੈਕਟ ਨੂੰ ਸਫਲਤਾ ਤੱਕ ਲੈ ਕੇ ਆਉਣ ਲਈ, ਇਸ ਫਿਨੈਲੀ ਤੱਕ ਲੈ ਕੇ ਆਉਣ ਲਈ, ਅਤੇ ਹਾਲੇ ਵੀ ਸਾਡੀ ਟੀਮ ਪਿੱਛੇ ਵੀ ਅਤੇ ਇੱਥੇ ਕੈਲੀਫੋਰਨੀਆ ਵੀ ਦਿਨ ਰਾਤ ਮਿਹਨਤ ਦੇ ਵਿੱਚ ਲੱਗੀ ਹੋਈ ਹੈ ਇਸ ਪ੍ਰੋਡਕਸ਼ਨ ਨੂੰ ਇੱਕ ਵਧੀਆ ਤਰੀਕੇ ਨਾਲ ਤੁਹਾਡੇ ਨਾਲ ਪੇਸ਼ ਕਰਦੇ ਹੋਏ, ਉਹਨਾਂ ਦਾ ਥੈਂਕ ਯੂ। ਐਂਡ ਲਾਸਟ ਬਟ ਨਾਟ ਲੀਸਟ ਤੁਹਾਡਾ ਥੈਂਕ ਯੂ, ਸਾਡੇ ਵਿਊਅਰਸ ਦਾ ਥੈਂਕ ਯੂ, ਜਿਨ੍ਹਾਂ ਨੇ ਹਮੇਸ਼ਾ ਸਾਡੀ ਸਪੋਰਟ ਕੀਤੀ ਹੈ ਫਰੋਮ ਡੇ ਵਨ ਐਂਡ ਹਾਲੇ ਵੀ ਕਰਦੇ ਹੋ। ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਸਾਡੇ ਲਈ ਇਟ ਮੀਨਸ ਐਵਰੀਥਿੰਗ, ਸੋ ਥੈਂਕ ਯੂ ਤੁਹਾਡਾ ਕਿ ਤੁਸੀਂ ਇਸ ਖਾਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਪਿਛਲੇ ਕਿੰਨੇ ਮਹੀਨਿਆਂ ਤੋਂ ਜੁੜੇ ਹੋਏ ਹੋ। ਸਾਰੀ ਪਾਰਟੀਸੀਪੈਂਟਸ ਦੀ ਜਰਨੀ, ਉਹਨਾਂ ਦੀ ਸਟੋਰੀ, ਕੀ ਉਹਨਾਂ ਦੀ ਰਿਹਰਸਲਸ, ਉਹਨਾਂ ਦਾ ਡਰਾਮਾ, ਕੀ ਕੁਛ ਹੋ ਰਿਹਾ ਤੁਸੀਂ ਵੇਖਿਆ ਜਸਟ ਪੰਜਾਬੀ 'ਤੇ। ਅਤੇ ਇੱਕ ਵਾਰੀ ਫਿਰ ਤੁਸੀਂ ਸੋਸ਼ਲ ਮੀਡੀਆ 'ਤੇ ਜਾ ਕੇ ਹਾਲੇ ਵੀ ਪਾਰਟੀਸੀਪੈਂਟਸ ਨੂੰ ਆਪ ਦਾ ਪਿਆਰ ਦਿਖਾ ਸਕਦੇ ਹੋ। ਜਸਟ ਪੰਜਾਬੀ ਦੇ ਇੰਸਟਾਗ੍ਰਾਮ ਪੇਜ 'ਤੇ ਜਸਟ ਟੀਵੀ ਅੰਡਰਸਕੋਰ ਅਫਿਸ਼ਲ ਇੰਸਟਾਗ੍ਰਾਮ 'ਤੇ ਜਾ ਕੇ ਸਾਰੀ ਪਾਰਟੀਸੀਪੈਂਟਸ ਦੀ ਇੱਕ ਇੱਕ ਨਿੱਕੀ ਨਿੱਕੀ ਵੀਡੀਓ ਹੈਗੀ ਜੋ ਤੁਹਾਡੀ ਫੇਵਰੇਟ ਹੈ, ਉਹਨਾਂ ਨੂੰ ਲਾਈਕ ਐਂਡ ਸ਼ੇਅਰ ਕਰੋ। ਅਤੇ ਕੱਲ੍ਹ ਦੇ ਮੇਨ ਕੰਪੀਟੀਸ਼ਨ ਦੇ ਵਿੱਚ ਇੱਕ ਸੋਸ਼ਲ ਮੀਡੀਆ ਕੁਈਨ ਵੀ ਕਰਾਊਨ ਕੀਤੀ ਜਾਏਗੀ ਐਜ਼ ਪਾਰਟ ਆਫ ਦੀ ਮਿਸ ਐਂਡ ਮਿਸਿਸ ਪੰਜਾਬਨ ਬਿਊਟੀ ਪੈਜੈਂਟ। ਸੋ ਹੁਣ ਤਿਆਰੀਆਂ ਚੱਲ ਰਹੀਆਂ, ਆਈ ਹੈਵ ਟੂ ਗੈਟ ਬੈਕ ਟੂ ਵਰਕ ਐਜ਼ ਵੈਲ, ਬਾਕੀ ਟੀਮ ਮੈਨੂੰ ਉਡੀਕ ਰਹੀ ਹੈ। ਸੋ ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਕੱਲ੍ਹ ਸ਼ਾਮ ਜਸਟ ਪੰਜਾਬੀ ਤੁਸੀਂ ਮਿਸ ਐਂਡ ਮਿਸਿਸ ਪੰਜਾਬਨ ਦਾ ਫਿਨੈਲੀ ਵੇਖ ਸਕਦੇ ਹੋ, ਸਟਾਰਟਿੰਗ ਐਟ 8 PM ਈਸਟਰਨ, 5 PM ਪੈਸਿਫਿਕ, ਲਾਈਵ ਤੁਹਾਡੇ ਨਾਲ ਜੁੜਾਂਗੇ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।